बिस्मिल्लाहिर्रहमानिर्रहीम, अस्सलाम वालेकुम। अल्लाह ताला की रहमत, करम, फजल और शुक्र के साथ आज का व्लॉग करते हैं जी शुरू। ये इस वक्त हमारे गांव की सूरत हाल है और टाइम 12:06। रोड ट्रिप जो है हमारी वो ख़त्म हो गई है। ख़त्म नहीं होनी थी, 7 दिन चली, ख़त्म नहीं होनी थी। बहुत सारी जगहों पर जाना था लेकिन नहीं जा पाए। अम्मी जान ने कहा कि जितनी जल्दी हो सकता है वापस आओ, इतने ज़्यादा दिन हो गए हैं। पहले होता था कि हम जाते थे 3-4 दिन बाद आ जाते थे। इस बार भी घर वालों को यही था कि हम 2-4 दिन रहेंगे और हमारा शौक पूरा हो जाएगा और हम घर वापस आ जाएंगे, लेकिन इस दफ़ा ऐसा नहीं हुआ। चलते गए, पता नहीं कहाँ कहाँ से होके आ गए। अभी भी बहुत सारी जगहें हैं जहाँ पर अभी जाना है, तो इंशाल्लाह आने वाले वक्त में पूरा पाकिस्तान घूमेंगे इंशाल्लाह। आप लोगों का प्यार रहा, आप लोगों की दुआएं रहीं, तो इंशाल्लाह पूरा पाकिस्तान घूमेंगे। बाकी जितने भी दिन गुजरे, 7 दिन हम रहे, बहुत मज़ा आया, बहुत ज़्यादा। और जितने भी लोगों से मिले बहुत अच्छे थे, मुल्तान, साहिवाल, कोई भी शहर हो, DI खान, चकवाल, सब बहुत अच्छे थे, सब लोग बहुत अच्छे थे। मैंने ना ये पहनी हुई है, इसके नीचे फिर जैकेट है, उसके नीचे शर्ट है, और फिर भी सही सर्दी लग रही है मुझे। इसके ऊपर एक दो चीज़ और होती, चादर भाई मुबशर कहीं गए हुए हैं तो वो ले गए हैं, तो उस वो तो मैं नहीं ले सकता। ट्राई करूँगा कि टाउन से अपने लिए एक चादर ले आऊँ, क्योंकि ये जितनी मर्ज़ी पहन लो इतनी ठंड हवा को नहीं रोकती हैं जितनी एक चादर लियो तो वो रोक लेती है। तो अभी हमने जाना है टाउन। जैन भाई को सच्ची बात बता रहा हूँ कि सफ़ेद कैमरा मैंने यहाँ पे रखा था, अभी यहाँ पे नहीं मिल रहा। मेरे साथ ऐसा बड़ा होता, सामने मेरी चीज़ पड़ी हो ना मुझे नज़र नहीं आती है। और जो मेरा कैमरा ख़राब हुआ था ना, ये वाला सही हो गया, इसमें पानी सही हो गया, डल गया था। हाँ, बारिश की वजह से ऑटोमेटिक पड़ा ठीक हो गया था। सही हो गया। बच्चे क्रिकेट खेल रहे हैं तो मेरा भी दिल कर रहा है क्रिकेट खेलने को, लेकिन मुझे काम है इसलिए हम चलते हैं। ओह, कितने गर्म अंदर से, कितने निग्गे हैं पूरे। हेलमेट था, मैंने कहीं गुम कर दिया था, ठीक है, तो अभी वो भी लेना है। हेलमेट होना तो फिर काफ़ी ज़्यादा ठंड रुक जाती है, बंदा अंदर बैठा हुआ है। हाँ, अंदर ही होता है। बिस्मिल्लाहिर्रहमानिर्रहीम, अब क्यों स्टार्ट होने, सर्दी है, सर्दी में जम गए हैं। नए घर यहाँ से मिस्त्रियों से पूछना है कि उनको कितनी ईंटें चाहिए। हेलो, कोई है? ऊपर होंगे, ऊपर। वे यहाँ से कैसे? इजी है, पतला होने के फायदे। कितनी है ठंडाई में? 6000। तो अभी माशाल्लाह ऊपर भी काम चल गया है, उधर अब्बू जाना है, आग लगाई हुई है उन्होंने। तो यहाँ पे ममटी का काम चल रहा है, ये आगे बालकनी, ये काफ़ी ज़्यादा काम हो चुका है और अभी भी लगे हुए हैं हमारे मिस्त्री। तो ईंटें ख़त्म हो गई हुई हैं, सिर्फ एक ट्राली 6000 ईंटें चाहिए, उसके बाद हो सकता है कि ज़रूरत ना पड़े, अगर पड़ी भी तो 1-2 हज़ार ईंटों की पड़ेगी ज़रूरत, उसके अलावा नहीं। तो अभी चलते हैं, 6000 ईंटें। ये जो आप ईंटें देख रहे हैं ना, ये वाली, ये डिज़ाइन में है, ऐड की हुई, ये निकल जाएंगी,
तो ये भी इस्तेमाल हो जाएंगी ईंटें, बाकी 6000। ਆ ਮੁੰਡੇ ਨਾਲ ਯਾਰ ਇੱਕ ਸੈਲਫੀ ਤਾਂ ਬਣਾ। ਇਹ ਮੁੰਡੇ ਨਾਲ ਹਾਂ ਬਣਾ ਜੀ, ਜ਼ਰੂਰ ਸੈਲਫੀ ਲਓ, ਮੈਨੂੰ ਐ ਸੈੱਟ ਕਰ ਲੈਣ ਦਿਓ, ਇੱਕ ਦਫਾ ਫੇਰ ਲਓ ਜੀ। ਹੋਰ ਕੁਛ ਰਾਜੀ? ਰਾਜੀ ਹੋ? ਰਾਜੀ ਜੀ ਨਹੀਂ, ਰਾਜੀ ਤਾਂ ਤਰੇਮਤੀ, ਤੈਨੂੰ ਲੈ ਜੀ ਇੱਕ। ਓਕੇ ਅਬੂ ਜੀ, ਅੱਲਾ ਹਾਫਿਜ਼। ਅੱਲਾ ਕਿੰਗਰੇ ਇੱਟਾਂ ਨਾਲ ਪੇ ਦੀਏ ਆਪਣੀ ਮੋਟਰਸਾਈਕਲ ਤੇ। ਕੋਈ ਗੱਲ ਨਹੀਂ, ਫਿਰ ਹੁਣ ਕੁਰਬਾਨੀ ਤੇ ਦੇਣੀ ਪੈਣੀ ਹੈ। ਮੇਰੇ ਹਮ ਲੋਕ ਗਏ ਹੋਏ ਥੇ, ਇਸਸੇ ਪਹਿਲੇ ਨਾ ਮੈਂ ਲੈ ਕੇ ਆਇਆ ਥਾ, ਠੀਕ ਹੈ, ਮੇਰੀ ਜ਼ਿੰਮੇਦਾਰੀ ਥੀ, ਤੋ ਇੰਟੇ ਅਭੀ ਸਹੀ ਆਈ ਯਹਾਂ ਉਦੋਂ, ਤਬ ਸਹੀ ਆਈ ਥੀ, ਪਿੱਛੇ ਸੇ ਭਾਈ ਦਸਰ ਲੈ ਕੇ ਆਏ ਥੇ, ਤੋ ਅਭੀ ਅਬੂ ਜਾਨ ਕੀ ਸ਼ਿਕਾਇਤ ਹੈ ਕਿ ਟੂਟੀ ਹੋਈ ਇੰਟੇ ਜ਼ਿਆਦਾ ਆਈਆਂ ਇਸ ਵਾਰ। ਯਾਰ ਜ਼ਿੰਦਾਬਾਦ, ਮੈਂ ਦੇਖ ਕੇ ਵਿੱਚ ਲੈ ਕੇ ਵਿੱਚੋਂ ਦੱਸ ਕੇ ਆਵੇ, ਵਿੱਚੋਂ ਜੇ ਅਗਰ ਮਾੜੀ ਹੋਈ ਨੇ ਤੇ ਵਾਪਸ ਚੁਕਾ ਕੇ ਭੇਜਾਂਗੇ ਤੁਹਾਨੂੰ। ਤੋ ਅੰਬੂ ਜਾਨ ਤੋਂ ਕਹਿ ਰਹੇ ਥੇ ਕਿ ਨਹੀਂ ਜਾਓ, ਹਮਾਰੇ ਪਾਸ ਦੂਸਰੀ ਆਪਸ਼ਨ ਨਹੀਂ ਹੈ, ਗਾੜੀ ਅਗਰ ਨਹੀਂ ਹੈ ਤੋ ਹਮੇਂ ਬਾਈਕ ਪਰ ਹੀ ਜਾਣਾ ਪੜੇਗਾ, ਔਰ ਇੰਟੇ ਆਜ ਹੀ ਚਾਹੀਏ ਕਿਉਂਕਿ ਫਿਰ ਇੰਟੇ ਖਤਮ ਹੋ ਜਾਏਗੀ। ਇਹ ਪਿੱਛੇ ਦੇਖ ਰਹੇ ਹੈ, ਇਹ ਟੂਟੀ ਹੋਈ ਇੰਟੇ ਹੈ, ਤੋ ਇਹ ਤੋ ਇਸਤੇਮਾਲ ਨਹੀਂ ਕਰ ਸਕਦੇ ਹੈ ਨਾ, ਤੋ ਸਾਬਤ ਇੰਟੇ ਟੋਟਲੀ ਖਤਮ ਹੋ ਗਈ ਹੋਈ ਹੈ, ਯਹਾਂ ਪਈ ਥੀ ਲੇਕਿਨ ਅਭੀ ਟੋਟਲੀ ਖਤਮ ਹੈ, ਤੋ ਉਹ ਜ਼ਰੂਰੀ ਚਾਹੀਏ ਆਜ ਹੀ। ਮੈਂ ਕਿਹਾ ਇਹ ਮੌਸਮ ਦਾ ਕੋਈ ਹਿਸਾਬ ਕਿਤਾਬ, ਧੁੱਪਾਂ ਲੱਗਣ ਦੀਆਂ ਕਿ ਨਹੀਂ? ਮੈਂ ਰਾਤੀ ਵੇਖੇ ਕਰਨਾ ਹਾਂ ਮੌਸਮ ਤੇ ਠੰਡ ਹੀ ਆ, ਤੇ ਅਗਲੇ ਜੁਮੇ ਨੂੰ ਬਾਰਿਸ਼ ਵੀ ਦੱਸੀ ਤੀ ਉਹਨਾਂ ਨੇ। ਹਾਂਜੀ ਅੱਛਾ ਜੀ, ਹਾਂ ਵੇਖੋ ਹੁਣ ਪੈਂਦੀ ਆ ਕਿ ਨਹੀਂ, ਪਰ ਦੱਸੀ ਦੀ ਆ ਨੈਟ ਤੇ, ਨਾ ਹੀ ਪਵੇ ਤੇ ਚੰਗਾ, ਠੰਡ ਦੇ ਪੈ ਗਈ ਤੇ ਠੰਡ ਵੱਧ ਜਾਣੀ, ਪਾਣੀਆਂ ਵਿੱਚ ਪਾਣੀ ਖਲੋਤਾ ਦਾ ਚੰਗਾ ਭਲਾ, ਸੁੱਕਣਾ ਕਿਵੇਂ ਆ, ਧੁੱਪ ਚੜ੍ਹੇਗੀ ਤੇ ਪਾਣੀ ਸੁੱਕੇਗਾ ਨਾ। ਕੱਲ ਧੁੱਪ ਚੜ੍ਹੀ ਹੈ, ਲੋਕੀ ਬੜੇ ਖੁਸ਼ ਹੋਏ ਨੇ ਤੇ ਆਏ ਫੇਰ ਸੁਬਾਹ ਰਾਹ ਦੇ ਤੋਂ ਨੱਚੋ। ਚਲੋ ਅੱਲਾ ਪਾਕ ਆਪਣਾ ਕਰਮ ਕਰੇ, ਸਭ ਠੀਕ ਹੋਏਗਾ। ਚਲੋ ਕਰਮ ਹੋਣਾ ਚਾਹੀਦਾ, ਐਨੀ ਠੰਡ ਅੱਗੇ ਤੇ ਨਹੀਂ ਹੁਣ ਪਈ ਹੋਣੀ ਕਦੇ, ਆ ਪਹਿਲਾ ਚਾਂਸ, ਪਹਿਲੀ ਵਾਰੀ ਆ ਨਹੀਂ ਠੰਡ ਪੈ ਰਹੀ ਜਾਂ ਕੋਟੇ ਪੈ ਰਹੀ। ਕੋਟੇ ਵੀ ਰਹੇ? ਕੋਟਾ ਵਿੱਚ ਰਹਿੰਦੇ ਰਹੇ ਤੁਸੀਂ? ਕੋਟਾ ਤੇਰਾ ਬੂ, ਮੈਂ ਡਾਕਟਰ ਛੇਵੀ, ਆਹੀ ਉੱਥੇ ਰਹਿੰਦੇ ਨੇ। ਜ਼ਿੰਦਾਬਾਦ ਜ਼ਿੰਦਾਬਾਦ। ਓਕੇ ਅੱਲਾ ਹਾਫਿਜ਼। ਅੱਲਾ ਮਾਲਕ। ਹਮਾਰੇ ਗਾਉਂ ਮੇਂ ਇਸ ਵਕਤ 5 ਡਿਗਰੀ ਸੈਲਸੀਅਸ ਹੈ ਦਰਜਾ ਹਰਾਰਤ ਟੈਂਪਰੇਚਰ, ਤੋ ਇਤਨਾ ਪਹਿਲੇ ਕਭੀ ਨਹੀਂ ਹੁਆ, ਮੈਕਸੀਮਮ ਮੈਕਸੀਮਮ 10 ਸੇ ਕਭੀ ਨੀਚੇ ਗਿਰਾ ਹੀ ਨਹੀਂ ਥਾ, ਲੇਕਿਨ ਇਸ ਬਾਰ 10 ਸੇ ਉੱਪਰ ਨਹੀਂ ਜਾ ਰਹਾ। ਮੁਝੇ ਥਾ ਕਿ ਜਿਸ ਇਲਾਕੇ ਮੇਂ ਹਮ ਗਏ ਹੋਏ ਹੈ ਵਹਾਂ ਪਰ ਠੰਡ ਹੈ, ਲੇਕਿਨ ਐਸਾ ਨਹੀਂ, ਹਮਾਰੇ ਗਾਉਂ ਮੇਂ ਵੀ ਸੇਮ ਵੈਸੀ ਉਤਨੀ ਹੀ ਠੰਡ ਹੈ ਜਿਤਨੀ ਦੂਸਰੇ ਇਲਾਕੋਂ ਮੇਂ ਹੈ। ਔਰ ਯਹਾਂ ਪੇ ਭਾਈ ਮੁਦੱਸਰ ਕੋ ਕਾਲ ਆ ਗਈ ਹੈ, ਤੋ ਅਭੀ ਮੈਂ ਆਪਕੋ ਆਗੇ ਜਾ ਕੇ ਆਪਸੇ ਬਾਤ ਕਰਤਾ ਹੂੰ। ਅਸਲਾਮ ਅਲੈਕੁਮ। ਚਲੋ ਠੀਕ ਹੋ ਗਿਆ, ਠੀਕ ਠੀਕ, ਥੈਂਕ ਯੂ। ਅੱਛਾ ਇੱਕ ਬਾਤ ਬਤਾਓ, ਕੈਮਰਾ ਫੇਸ ਪੇ ਲਾਏ, ਹਾਂ ਇਹ ਮੁਝੇ ਐਸੇ ਲੱਗ ਰਿਹਾ ਜੈਸੇ ਵੋ ਪੀਕੇ ਵਾਲਾ ਹੈਲਮਟ ਨਹੀਂ ਹੈ, ਬਸ ਕਲਰ ਕਾ ਫਰਕ, ਡਿਜ਼ਾਈਨ ਸ਼ੇਪ ਵੈਸੀ ਲੱਗ ਰਹੀ ਹੈ। ਕਹਿ ਰਹੇ ਥੇ ਕਿ ਇੰਟੇ ਜੋ ਹੈ ਵੋ ਮੈਨੇ ਯਹਾਂ ਸੇ ਭੇਜ ਦੀ ਹੈ, ਆਪ ਆਓ ਯਾ ਨਾ ਆਓ ਆਪਕੀ ਮਰਜ਼ੀ। ਇਹ ਵੀ ਸਹੀ ਹੋ ਗਿਆ, ਅਭੀ ਹਮ ਕੈਮਰਾ ਪਕੜ ਲੀਜੀਏਗਾ, ਅਭੀ ਹਮ ਜੋ ਹੈ ਗਾਉਂ ਸੇ ਨਿਕਲੇ ਵੀ ਨਹੀਂ ਹੈ, ਔਰ ਫੋਨ ਆ ਗਿਆ, ਲੇਕਿਨ ਬੈਂਕ ਮੇਂ ਕਾਮ ਹੈ ਮੁਝੇ, ਔਰ ਦੂਸਰਾ ਡਾਕਟਰ ਕੇ ਪਾਸ ਜਾਣਾ ਮੈਨੇ, ਯੇ ਮੇਰੇ ਬਾਲ ਗਿਰ ਰਹੇ ਹੈ ਉਸ ਵਜ੍ਹਾ ਸੇ, ਤੀਸਰਾ ਕਿਆ ਕਾਮ ਹੈ, ਤੀਸਰਾ ਵੀ ਕੋਈ ਹੈ ਅਭੀ ਯਾਦ ਨਹੀਂ ਆ ਰਿਹਾ, ਲੇਕਿਨ ਹੈ, ਤੋ ਇਹ ਦੋ ਜ਼ਰੂਰੀ ਕਾਮ ਹੈ ਜੋ ਕਰਨੇ ਹੈ, ਇੰਟੇ ਵੀ ਲੈ ਕੇ ਆਉਣੀ ਸੀ ਲੇਕਿਨ ਅਭੀ ਤੋ ਬਾਈ ਨੇ ਕਰ ਦਿਆ ਕਾਮ, ਬਾਕੀ ਅਭੀ ਚਲਾਣੇ ਪੇ ਫੋਕਸ ਕਰਤੇ ਹੈ, ਇਤਨੀ ਸਪੀਡ ਮੈਕਸੀਮਮ 20 ਕੀ ਸਪੀਡ, ਇਸਸੇ ਉੱਪਰ ਹਵਾ ਮੇਰੇ ਅੰਦਰ ਸੇ ਗੁਜ਼ਰ ਜਾਏਗੀ। ਬੈਂਕ ਮੇਂ ਜੋ ਕਾਮ ਥਾ ਵੋ ਕਿਸੀ ਵਜ੍ਹਾ ਸੇ ਨਹੀਂ ਹੋ ਪਾਇਆ, ਬੈਂਕ ਕੇ ਅੰਦਰ ਤੋ ਹੀਟਰ ਥਾ, ਲੇਕਿਨ ਬਾਹਰ ਆਤੇ ਹੀ ਠੰਡ ਫਿਰ ਵੈਸੀ ਕਿ ਵੈਸੀ ਲੱਗਣਾ ਸ਼ੁਰੂ ਹੋ ਗਈ ਹੈ, ਤੋ ਇੱਕ ਕੱਪ ਚਾਏ ਤੋ ਬਣਤੀ ਹੈ, ਤੋ ਚਾਏ ਪੀਤੇ ਹੈ, ਔਰ ਹੈਲਮਟ ਲੈਣਾ ਹੈ ਵੋ ਲੈਤੇ ਹੈ, ਹੈਲਮਟ
क्या सुकून मिला हेलमेट पहन के। ब्लैक वाला भी था। ब्लैक ब्लू टाइम ये ले नहीं सकते है ना, क्योंकि ये मेरी बाइक पे सूट नहीं करेगा। मेरी बाइक का जो रेड है, रेड ही ले लो। हाँ आप चलाएंगे बाइक? मैं चलाऊंगा, मैं चलाता चले, मैं चलाता आपसे नहीं। इधर भी आग जलाई गई है, उधर भी, ओ उधर भी, सारे दुकानदार आग लगा के बैठे हुए हैं। ये हारमोनियम और ये ढोलकी पड़ी हुई है, और ये वही हारमोनियम है जो अगर आप लोगों ने वो व्लॉग देखा होगा, कज़न मेरे का जो वलीमा था वो वाला, तो ये अंकल थे, इन्होंने काफ़ी टप्पे गाए थे तो आप लोगों ने काफ़ी पसंद किया था। तो अभी हम भाई मुकरम के गाँव चाय पीने के लिए रुके हैं, तो ये ऑलरेडी यहाँ पे चाय पी रहे थे। तो फर्स्ट टाइम मैंने हारमोनियम वैसे बजाऊँगा। जबरदस्त जी, जबरदस्त।
ਕਮਾਲ ਦੇ ਟੱਪੇ ਹਾਂ ਜੀ ਹਾਂ ਤਾਂ ਮਾਫੀ ਦਾ ਵਾਸ ਕਰੋ ਫਿਲਮ ਦਿਖਾ ਸਾਨੂੰ ਇੱਕ ਕੱਟ ਕੇ ਹੋਰ ਚਾਹ ਚਾਹ ਪੀਤੀ ਹੈ ਹਾਂ ਜੀ ਹੋਰ ਪੀਣੀ ਹੋਏ ਨਹੀਂ ਠੀਕ ਹੋ ਗਿਆ ਜੀ ਉਹ ਲੰਗੇ ਨਹੀਂ ਪਿੰਡ ਲੰਗੇ ਉੱਥੇ ਮੁੰਡੇ ਦਾ ਵਿਆਹ ਗੱਡੀ ਚ ਵਲੀਮੇ ਵਾਲੇ ਦਿਨ ਤੁਸੀਂ ਆਏ ਹੋ ਇਕੱਲੇ ਹੀ ਹੋ ਠੀਕ ਹੈ ਉਹ ਤੇਰਾ ਭਲਾ ਯਾਦ ਆਇਆ ਕੀ ਬਾਤ ਨਿਕਲਣ ਡਿਆ ਸਨ ਬਾਹਰ ਸਾਰੇ ਮੈਂ ਉੱਥੇ ਕਮਾਲ ਹੀ ਕਰ ਨਹੀਂ ਮੇਰਾ ਯਾਰ ਸੱਜਣ ਸਾਰੇ ਸੀ ਉੱਥੇ ਜਿਸਲੇ ਗਿਆ ਤੂੰ ਕਹਿਣ ਲੱਗਿਆ ਤੁਹਾਡਾ ਮਾਮਾ ਮੈਂ ਕਿਹਾ ਚਲੋ ਠੀਕ ਹੈ ਫਿਰ ਔਰ ਸਾਰੇ ਮੁੰਡਿਆਂ ਨੇ ਕਾਪੀਆਂ ਸਾਰੀਆਂ ਕੱਢ ਲਈਆਂ ਕਿਆ ਬਾਤ ਹੈ ਯਾਰ ਨਾ ਮੇਰਾ ਮਸਕੀਨ ਕਾਲਾ ਕਲੰਦਰ ਤੁਹਾਨੂੰ ਪਤਾ ਸਾਰੀ ਦੁਨੀਆਂ ਨੂੰ ਪਤਾ ਹੈ ਤਾਂ ਮਸਕੀਨ ਲੋਕ ਹੀ ਹੈ ਪਰ ਉਹ ਮਾਲਕ ਦੀ ਦੇਣ ਹੈ ਨਾ ਲਾਜਪਾਲਾ ਇਹ ਹਮਾਰੇ ਇਲਾਕੇ ਕੇ ਮਸ਼ਹੂਰ ਗੁਲੂਕਾਰ ਹੈ ਜੀ ਹਰ ਸ਼ਾਦੀ ਵਿਆਹ ਪੇ ਇਹ ਪਹੁੰਚੇ ਹੋਤੇ ਹੈ ਔਰ ਕਿਆ ਬਾਤ ਹੈ ਖੁਸ਼ ਵੀ ਕਰਦੇ ਜਬ ਇਹ ਟੱਪੇ ਗਾਤੇ ਹਨ ਤਾਂ ਸਾਰੇ ਇਕੱਠੇ ਹੋਤੇ ਹੈ ਬਹੁਤ ਮਜ਼ਾ ਆਤਾ ਹੈ ਖੁਸ਼ ਵੀ ਕਰਦੇ ਛੇ ਚਾਵਾਂ ਤਿੰਨ ਅੰਕਲ ਹੋਣਾਂ ਲਈ ਤਿੰਨ ਸਾਡੇ ਵਾਸਤੇ ਤੇ ਚੰਗੀ ਚਾਹ ਬਣਾਉਣੀ ਹੈ ਚਾਹ ਜੋ ਹੈ ਤਕਰੀਬਨ ਬਣ ਗਈ ਹੈ ਚਾਹ ਬਣ ਕੇ ਹਮਾਰੀ ਹੋ ਗਈ ਤਿਆਰ ਜਨਾਬ ਚਾਏ ਜੋ ਹੈ ਵੋ ਪੀ ਲੀ ਹੋਈ ਹੈ ਔਰ ਚਾਚੂ ਲੋਕ ਚਲਾ ਗਏ ਹੋਏ ਹੈ ਅਭੀ ਹਮ ਵੀ ਜਾਏਂਗੇ ਬਾਈ ਮੁਕਰਮ ਕੋ ਸਿਰਫ ਚਾਏ ਕੇ ਲਈ ਬੁਲਾਇਆ ਥਾ ਕਿਆ ਉਹ ਇਕੱਠੇ ਚਾਏ ਪੀਤੇ ਹੈ ਹਮੇ ਚਾਏ ਪਿਲਾਈ ਹੈ ਬਹੁਤ ਥੈਂਕ ਯੂ ਸੋ ਮਚ ਆਲਵੇਜ਼ ਵੈਲਕਮ ਤੋ ਅਭੀ ਬਾਈ ਮੁਕਰਮ ਦੋ ਕੁਛ ਸੈਕਿੰਡ ਕੇ ਦੂਰ ਯਹਾਂ ਸੇ ਦੂਰ ਹੀ ਇਨਕਾ ਘਰ ਹੈ ਡਿਵਾਈਸ ਜੋ ਹੈ ਵੋ ਜ਼ਰੂਰ ਆਪਨੇ ਮੁਝੇ ਪਹੁੰਚਾਨੀ ਹੈ ਚੱਕਰ ਲੱਗਾ ਨਾ ਵਾਹ ਮੈਂ ਮੈਨੂੰ ਯਾਦ ਆ ਵੀ ਜੈਸੇ ਹੀ ਚੱਕਰ ਲੱਗਤਾ ਹੈ ਮੈਂ ਹਾਂ ਦੇਵ ਕਾਮ ਜ਼ਰੂਰ ਕਰਨਾ 4G ਡਿਵਾਈਸ ਤਬੀ ਬਾਈ ਮੁਕਰਮ ਕੋ ਡ੍ਰੌਪ ਔਰ ਹਮ ਘਰ ਕੋ ਚਲੇਂਗੇ ਅਭੀ ਘਰ ਪਹੁੰਚ ਗਏ ਹੈ ਔਰ ਇੰਡੇ ਆ ਚੁੱਕੀ ਹੈ ਔਰ ਮਾਸ਼ਾਅੱਲਾ ਐਸਾ ਕੁਛ ਦਿਖ ਰਿਹਾ ਅਭੀ ਅਭੀ ਬਹੁਤ ਸਾਰਾ ਕੰਮ ਰਹਿਤਾ ਹੋਣੇ ਵਾਲਾ ਬਹੁਤ ਜ਼ਿਆਦਾ ਸਮਝੇ ਅਭੀ 40-45% ਕੰਮ ਹੋਇਆ ਬਾਕੀ ਅਭੀ ਬਹੁਤ ਕੰਮ ਰਹਿਤਾ ਰੇਟ ਕਾ ਮੁਝੇ ਨਹੀਂ ਪਤਾ ਹੈ ਕਿਆ ਚੱਲ ਰਿਹਾ ਜਬ ਮੈਨੇ ਲਈ ਥੀ ਨਾ ਜਬ ਮੈਨੇ ਲੇ ਟਾਊਨ ਸੇ ਜਾ ਕੇ ਲਈ ਥੀ ਤੋ 11,300 ਰੁਪਏ ਕੀ ਹਜ਼ਾਰ ਇੰਟ ਥੀ 11,300 ਹਾਂ ਇਤਨਾ ਹੀ ਕੁਛ ਬਹਿਮ ਦਾ ਸਰ ਬਹਿਮ ਦੱਸਾ ਜਬ ਆਪਣੇ ਇੰਟੇਂ ਲਈ ਥੀ ਤਬ ਕਿਆ ਰੇਟ ਚੱਲ ਰਿਹਾ ਥਾ ਹਜ਼ਾਰ ਕਾ ਇੱਕ ਹਜ਼ਾਰ ਕਾ ਬਾਰਾਂ ਹਜ਼ਾਰ ਥਾ ਤੋ ਮੁਝੇ ਮਿਲੀ ਥੀ 11,800 ਮੈਂ 11,800 ਮੈਂ ਯਾਨੀ ਮੈਂ 11,300 ਮੈਂ ਮੁਝੇ ਮਿਲੀ ਥੀ ਰੇਟਸ ਉੱਪਰ ਨੀਚੇ ਹੋਤੇ ਰਹਿਤੇ ਹੈ ਜੀ ਓਕੇ ਅੱਲਾ ਹਾਫਿਜ਼ ਇੱਕ ਕੱਪ ਹੋਰ ਚਾਏ ਅਭੀ ਕੱਪ ਨਹੀਂ ਪੂਰਾ ਮੰਗ ਹੈ ਮੈਂ ਇਤਨੀ ਚਾਏ ਪੀਤਾ ਨਹੀਂ ਹੂੰ ਅੱਜ ਕੱਲ੍ਹ ਜ਼ਿਆਦਾ ਚਾਏ ਪੀ ਰਹਾ ਹੂੰ ਪਤਾ ਨਹੀਂ ਕਿਉਂ ਟਰੈਵਲ ਕਰਤੇ ਕਰ ਰਹੇ ਥੇ ਜਬ ਤਬ ਵੀ ਮੈਂ ਬਹੁਤ ਜ਼ਿਆਦਾ ਚਾਏ ਪੀ ਰਿਹਾ ਥਾ ਜਬ ਜਹਾਂ ਪੇ ਵੀ ਰੁਕਤੇ ਥੇ ਚਾਏ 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 ਤੋ ਅਭੀ ਕਾਫੀ ਦੇਰ ਪਹਿਲੇ ਕਾ ਆ ਗਿਆ ਹੂੰ ਮੈਂ ਡੇਢ ਘੰਟਾ ਅਭੀ ਬੱਚੋਂ ਕੇ ਸਾਥ ਥਾ ਨੀਚੇ ਘਰ ਪੇ ਕੋਈ ਨਹੀਂ ਹੈ ਬੱਚੇ ਹੀ ਹੈ ਅੰਮੀ ਬਾਈ ਲੋਕ ਬਾਕੀ ਸਭ ਗਏ ਹੋਏ ਮੈਂ ਔਰ ਬਾਈ ਕਹਿ ਰਹੇ ਤੋ ਚਾਏ ਬਣਾਈ ਭਾਈ ਮੈਂ ਉੱਪਰ ਆਇਆ ਹੂੰ ਔਰ ਮੁਝੇ ਆਪ ਲੋਕੋਂ ਸੇ ਕਹਿਣਾ ਥਾ ਕਿ ਮੇਰੀ ਵੀਡੀਓਜ਼ ਕੋ ਜਿਤਨਾ ਹੋ ਸਕੇ ਲਾਈਕ ਕੀਆ ਕਰੇ ਆਪ ਲੋਕ ਦੇਖਤੇ ਤੋ ਹੋ ਬਟ ਲਾਈਕ ਨਹੀਂ ਕਰਤੇ ਆਪਕੇ ਇੱਕ ਲਾਈਕ ਸੇ ਮੈਂ ਬਹੁਤ ਖੁਸ਼ ਹੋਤਾ ਹੂੰ ਕਮੈਂਟਸ ਮੈਂ ਆਪਣੀ ਰਾਏ ਜ਼ਰੂਰ ਦਿਆ ਕਰੇ ਕਿ ਵੀਡੀਓ ਕੈਸੀ ਲੱਗੀ ਮੈਂ ਇਸਮੇ ਕਿਆ ਕਿਆ ਅਪਡੇਟ ਕਰ ਸਕਤਾ ਹੂੰ ਮੈਂ ਕਹਾਂ ਪੇ ਗਲਤ ਹੂੰ ਕਹਾਂ ਪੇ ਸਹੀ ਤੋ ਜ਼ਿਆਦਾ ਸੇ ਜ਼ਿਆਦਾ ਸ਼ੇਅਰ ਕੀਆ ਕਰੇ ਲਾਈਕ ਕਮੈਂਟਸ ਕਿਉਂਕਿ ਆਪ ਕੈਸਾ ਕਰਨੇ ਸੇ ਮੈਂ ਬਹੁਤ ਖੁਸ਼ ਹੂੰਗਾ ਸੋ ਆਪ ਲੋਕ ਬਹੁਤ ਪਿਆਰ ਦੇਤੇ ਹੋ ਇਤਨਾ ਪਿਆਰ ਦੇਣੇ ਕੇ ਲੀਏ ਥੈਂਕ ਯੂ ਸੋ ਮਚ ਆਪ ਲੋਕ ਕੇ ਪਿਆਰ ਕੀ ਵਜ੍ਹਾ ਸੇ ਮੈਂ ਹੂੰ ਅਦਰਵਾਈਜ਼ ਮੈਂ ਕੁਛ ਨਹੀਂ ਹੂੰ ਮਤਲਬ ਜ਼ੀਰੋ ਹੂੰ ਔਰ ਮੈਂ ਟਾਊਨ ਗਿਆ ਥਾ ਪਾਂਚ ਕਾਮ ਕਰਨੇ ਕੇ ਲੀਏ ਇੰਟੇ ਲੈਣੀ ਥੀ ਉਹ ਬਾਈ ਮੁਬਸ਼ਰ ਨੇ ਭੇਜ ਦੀ ਕਿਉਂਕਿ ਦੂਸਰੀ ਸਾਈਡ ਪਰ ਜਬ ਹਮ ਪਹੁੰਚੇ ਤਾਂ ਬਾਈ ਮੁਬਸ਼ਰ ਕੀ ਕਾਲ ਆ ਗਈ ਕਿ ਲੈ ਲਈ ਗਈ ਹੈ ਉਹ ਕਾਮ ਹਮਾਰਾ ਗਾਉਂ ਮੇ ਹੀ ਖਤਮ ਹੋ ਗਿਆ ਬਾਕੀ ਬੱਚੇ ਚਾਰ ਬੈਂਕ ਜਾਣਾ ਥਾ ਹੈਲਮੇਟ ਲੈਣਾ ਥਾ ਡਾਕਟਰ ਕੇ ਪਾਸ ਜਾਣਾ ਥਾ ਪਾਂਚਵਾਂ
फिर बोल रहा हूँ मैं, हाँ फ्रूट लेना था, फ्रूट लेना था, ठीक है। दो काम किए, बैंक गया, हेलमेट लिया, डॉक्टर के पास नहीं गया और फ्रूट नहीं लिया। ये दो काम छोड़ के आ गया हूँ और मुझे पता तक नहीं था कि मैं ये काम छोड़ के जा रहा हूँ। जब घर आया, नीचे भाई के पास बैठा हुआ था, मुझे याद आया यार ये तो दोनों काम करने वाले थे और दोनों बहुत ज़रूरी और मैंने नहीं किए। डॉक्टर वाला तो सबसे ज़्यादा ज़रूरी था। अभी मुझे बैंक कॉल करनी है क्योंकि मेरा जो ऐप है बैंक का ऐप, ये बिल्कुल ही काम नहीं कर रहा। मैं जब भी ओपन कर रहा हूँ ये ऐसे कर रहे हैं, क्लोज ऐप। अब सर रिपीट, आप सर अब क्या आप सर रिपीट कर सकते हैं क्या बोला आपने? सर आप तो कंफर्म करते चलो, जो डिजिटल ऐप है, जो एप्लीकेशन है, ये कंपैटिबल नहीं है। जो वर्जन आपका 10 है ना, 10 वर्जन के लिए कंपैटिबल नहीं है सर। अभी हमारा डिपार्टमेंट जो डिजिटल ऐप डिपार्टमेंट इस पर काम कर रहे हैं। आप फिल वक्त जो एप्लीकेशन है 7, 8 और 9 इन वर्जन पर यूज कर सकते हैं एंड्रॉइड। 10 पर फिल वक्त आप बिल्कुल ठीक कह रहे हैं, आपकी एप्लीकेशन जैसे ही लॉग इन करते हैं वो क्रैश हो जाती है। डी आई खान में मैंने अपना फ़ोन अपडेट किया था, एंड्रॉयड 10 आई थी अपडेट और मैं अपडेट करने में एक सेकंड भी नहीं लगा तो आ गई, तो मतलब करनी करनी है। भाई की कॉल, भाई की। अस्सलाम वालेकुम। सो यह अभी एंड्रॉयड 10 है मेरा, अपडेट मैंने कर दिया हुआ है अभी, ये तो पीछे फिर भाई की कॉल। हाँ जी, इस फ़ोन में अभी फ़िलहाल मेरा बैंक ऐप नहीं चलेगी। अभी कब तक वो अपनी ऐप अपडेट करते हैं वो तो पता नहीं है, लेकिन ऐप का बहुत फ़ायदा है। घर के बिल वगैरह सिम पे लोड चाहिए हो तो वो हो जाता है इजीली घर बैठे बैठे। तो आज का व्लॉग यहीं पे करते हैं ख़त्म। ज़ैनुल आबिदीन को दीजिए इजाज़त, अपना बहुत सारा ख्याल रखिएगा, दुआओं में याद रखिएगा, बहुत सारा प्यार। अल्लाह हाफिज़।